लोग जाने ही गीत है, लोग जाने ही गीत है। ये तो ब्रह्म विचार, ये तो ब्रह्म विचार, लोग जाने ही गीत है। लोग जाने ही गीत है, लोग जाने ही गीत है। ये देव दान मुन के किन्ने ही व्यर्थ ही देवते दानव राक्षस मुन ऋषि मुनि इतने रतन समुद्र इन्ने ही रतन भरे रतना नाल भरे हुए समुद्र ज्ञान दे इतनिया खाणी केतिया बाणी आम करके असि कह रहे हैं कि चार बाणिया ते चार खाणी अंडज जेर सेतर कृपत वाखरे जो नॉलेज हुई तो समझ आई कि केतिया खाणी केतिया बाणी अनेक ही खाणिया ने अनेक ही बाणिया ने केते पात नरिंद इन्ने ही पातशाहां दे खानदान रिंद नरिंदर राजे महाराजे संसार से आए चले गए केतियां सुरती सेव केते पातशाह कहते केतियां सुरती सेव केते उच्चियां बिरतियां वाले उन्होंने अनुसार सेव केते उन्होंने सेव नानक अंत नानक इत संसार से बड़े बड़े महान पुरुष जिन्हां दियां सुरतियां बिरतियां बड़िया उच्चिया वाले सन जिन्हां दा कोई अंत नहीं इस संसार से आए नॉलेज हुई बंदे नूं समझ आउण लग पई कि कला तू ही नहीं आया इतने इतने पहले कौन डाटे गए जिस आसन हम बैठे इतने बैस गए ये गल समझ आई जदों ज्ञान खंड विच गया ज्ञान प्राप्त करन दा मतलब हुंदा है नॉलेज नॉलेज इज पावर ये मन्नया जांदा है कि नॉलेज इज पावर जे पावर सीधे पासे ला दईए तो बंदा मंजिल ते पहुंच जांदा है ते जे किसी उठे पासे ला दईए तो तबाही कर दिंदी साडे एटम बने एटम शक्ति जिहड़ी है उहदे नाल एटम शक्ति नाल पूरे देश विच रोशनी कीती जा सकदी पूरे देश दे कारखाने चलाए जा सकदे ने ते उसी एटम शक्ति नाल पूरे देश नूं तबाह कीता जा सकदा बस यही ही नॉलेज है ये ताकत है जिन्हों समझ आ गई कहते जलों इस खंड से पहुंचा यह दूजा दूजी अवस्था ज्ञान खंड उसकी गल कर रहे चार एक पास का नॉलेज हो समझ आनी शुरू हो गई ज्ञान खंड में ज्ञान प्रचंड ज्ञान खंड में ज्ञान प्रचंड जय नाथ विनोद गौर आनंद जय नाथ विनोद गौर आनंद सर्वकांड की वाणी रूप सर्वकांड की वाणी रूप जय कारत घड़िए बहुत अनूप जय कारत घड़िए बहुत अनूप ताकियां गल्ला कथियां ना जाए ताकियां गल्ला कथियां ना जाए जे को कहे पिछे पछताए जे को कहे पिछे पछताए जय घड़िए सुरत मत मन बुद्ध जय घड़िए सुरत मत मन बुद्ध जिथे घड़िए सुरा सिद्धा की सुध जिथे घड़िए सुरा सिद्धा की सुध पातशाह छत्तीवीं पौड़ी विच इन्हें ज्ञान खंड में ज्ञान प्रचंड प्रचंड तो भाव है कि ज्ञान जदों खंड च पहुंचा बंदा मन करके पूर्ण तौर पर जागया होया है सोझी आ गई उन्हें पता लग गया कि मेरे उत्ते काम क्रोध लोभ मोह ते हंकार मेरे जीवन नूं किवें नष्ट करते हैं ये चोर मेरे ते हमला किवें करते हैं मैं अपने जीवन की पदवी जी है मैंने मिली है मनुखा जन्म इस ज्ञान द्वारा इन मैं किमें घट सकता नॉलेज अपने जीवन की घाट किमें घट सकता ज्ञान खंड में ज्ञान प्रचंड तिथे नाल विनोद कोट आनंद पातशाह कहते उसे की है रंग तमाशे जो ज्ञान खंड में पहुंचा समझ आ गया दुनिया के रंग तमाशे की ने उसे गल जानना शुरू किया उन्हें अज तक उन्होंने तमाशिया च रल के रह जाने पता लग गया कि दुनिया एक तमाशा है नॉलेज हो गई पूरी तरह इतने नाद विनोद क्रोध आनंद क्रोध आनंद तो बाद करोड़ ही तमाशे
ਕਿ ਸਵਾਦ ਕੀ ਆਨੰਦ ਉਹ ਸਮਝ ਗਿਆ ਉਹ ਜਾਣ ਗਿਆ ਉਹਨਾਂ ਵਿੱਚ ਕੁਝ ਖੁਭਦਾ ਨਹੀਂ ਸਰਵਖੰਡ ਕੀ ਬਾਣੀ ਰੂਪ ਤੇ ਅਗਲੀ ਸਰਮ ਕਹਿੰਦੇ ਨੇ ਇਹਦਾ ਉਚਾਰਨ ਸ਼ਰਮ ਨਹੀਂ ਹੈ ਸਰਮ ਉੱਤਮ ਮਿਹਨਤ ਅੱਛਾ ਇਹਦਾ ਕੀ ਅਰਥ ਹੈ ਬਾਣੀ ਰੂਪ ਜਿਹੜੀ ਰੂਪ ਹੈ ਬਨਾਵਟ ਹੈ ਉਹਦੀ ਬੋਲੀ ਜਿਹੜੀ ਹੈ ਉਹ ਸਾਡੇ ਅੰਦਰ ਜੀਵਨ ਨੂੰ ਘੜਦੀ ਅੰਦਰਲੇ ਘਾਟ ਨੂੰ ਘੜਦੀ ਹੈ ਜਦੋਂ ਅਸੀਂ ਮਿਹਨਤ ਕਰਨੀ ਸ਼ੁਰੂ ਕੀਤੀ ਕਿਉਂਕਿ ਜਾਣ ਲਿਆ ਉਹਨੇ ਫਿਰ ਜਾਣ ਕੇ ਉਹਦੇ ਬਾਅਦ ਜਾਣਨ ਤੋਂ ਬਾਅਦ ਮਿਹਨਤ ਕਰਨੀ ਸ਼ੁਰੂ ਕੀਤੀ ਬਾਣੀ ਨੂੰ ਪੜ੍ਹਿਆ ਵਿਚਾਰਿਆ ਵਿਚਾਰ ਕੇ ਫਿਰ ਉਹਨੂੰ ਤੁਰ ਪਿਆ ਬਸ ਉਦੋਂ ਕਰਨਾ ਪਏਗਾ ਇੱਥੇ ਘਾਟ ਘੜੀ ਹੈ ਜਦੋਂ ਗਿਆਨਵਾਨ ਹੋ ਕੇ ਮਨੁੱਖ ਉਦਮ ਕਰਨ ਲੱਗਾ ਤਾਂ ਫਿਰ ਉਹਦੀ ਜਿਹੜੀ ਘਾਟ ਘੜੀ ਗਈ ਨਾ ਇਹ ਜੀਵਨ ਦੀ ਕਹਿੰਦੇ ਬਹੁਤ ਅਨੁਰੂਪ ਜਿਹਦੀ ਕਿ ਕੋਈ ਉਪਮਾ ਹੀ ਨਹੀਂ ਕੀਤੀ ਜਾ ਸਕਦੀ ਉਹੀ ਮਨੁੱਖ ਘੜਿਆ ਗਿਆ ਦੇਖੋ ਜਦੋਂ ਆਪਾਂ ਕੋਈ ਪੱਥਰ ਪਿਆ ਇੱਕ ਪੱਥਰ ਨੇ ਕਲਾ ਦੁਆਰਾ ਉਸ ਪੱਥਰ ਨੂੰ ਘੜਿਆ ਅਤੇ ਵਿੱਚੋਂ ਮੂਰਤੀ ਕੱਢ ਦਿੱਤੀ ਫਿਰ ਉਹ ਉਸ ਮੂਰਤੀ ਅੱਗੇ ਮੱਥਾ ਟੇਕਦੇ ਹੈ ਤੇ ਪੱਥਰ ਹੀ ਪਰ ਕਲਾ ਉਹਦੀ ਕਲਾ ਹੈ ਤੇ ਮਨ ਹੀ ਹੈ ਮਨ ਵਿੱਚੋਂ ਜੋ ਵਿਕਾਰ ਸਨ ਗਿਆਨ ਦੁਆਰਾ ਘੜ ਦਿੱਤੇ ਗਏ ਘੜਨਾ ਮਤਲਬ ਹੁੰਦਾ ਘਾੜਤ ਘੜਨ ਤੋਂ ਭਾਵ ਉਹਨੂੰ ਸਵਾਰ ਲਿਆ ਗਿਆਨਵਾਨ ਹੋ ਕੇ ਉਹਨੇ ਆਪਣੇ ਮਨ ਨੂੰ ਭੜ ਲਿਆ ਉਹ ਘਾੜਤ ਜਿਹਦੀ ਕੋਈ ਉਪਮਾ ਹੀ ਨਹੀਂ ਕੀਤੀ ਜਾ ਸਕਦੀ ਜਿਹਨੂੰ ਫਿਰ ਤੀਜੇ ਪਾਤਸ਼ਾਹ ਮਾਰਾ ਕਹਿੰਦੇ ਮਨ ਤੋਂ ਜੋਤ ਸਰੂਪ ਹੈ ਆਪਣਾ ਜੋਤ ਪਛਾਣ ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗਮਨ ਇਹ ਘੜਿਆ ਹੋਇਆ ਮਨ ਦੀ ਗੱਲ ਕਰਦੇ ਨੇ ਉੱਥੇ ਮਹਾਰਾਜ ਤਾਂ ਕਿ ਗੱਲਾਂ ਕਹੀਆਂ ਨਾ ਜਾਏ ਹੈ ਉਸ ਅਵਸਥਾ ਤਾਂ ਕਿ ਗੱਲਾਂ ਕਥੀਆਂ ਨਾ ਜਾਏ ਕਥਨਾ ਹੁੰਦਾ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ ਜਦੋਂ ਉਸ ਅਵਸਥਾ ਤੇ ਮਨੁੱਖ ਸਰਮ ਵਾਲੀ ਮਿਹਨਤ ਵਾਲੀ ਜਦੋਂ ਮਿਹਨਤ ਕਰਨੀ ਸ਼ੁਰੂ ਕੀਤੀ ਜਦੋਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਉਸ ਬਾਣੀ ਨਾਲ ਜੁੜਿਆ ਵਿਚਾਰ ਕੀਤੀ ਇਕਾਗਰਤਾ ਵਿੱਚ ਬੈਠ ਕੇ ਸਿਮਰਨ ਕੀਤਾ ਬਾਣੀ ਨਾਲ ਜੁੜ ਕੇ ਸੰਗਤ ਵਿੱਚ ਆ ਕੇ ਉਹਨੂੰ ਵਿਚਾਰਿਆ ਕਹਿੰਦੇ ਉਸ ਅਵਸਥਾ ਬਿਆਨ ਨਹੀਂ ਕੀਤਾ ਜਾ ਸਕਦਾ ਕਿਹਾ ਨਹੀਂ ਜਾ ਸਕਦਾ ਉਹਦੇ ਬਾਰੇ ਸਿਰਫ ਅਨੁਭਵ ਹੀ ਕੀਤਾ ਜਾ ਸਕਦਾ ਲਿਖਿਆ ਨਹੀਂ ਜਾ ਸਕਦਾ ਬਿਆਨਿਆ ਨਹੀਂ ਜਾ ਸਕਦਾ ਮਹਾਰਾਜ ਕਹਿੰਦੇ ਜੇ ਕੋ ਕਹਿ ਪਿੱਛੇ ਪਛਤਾਏ ਕਹਿੰਦੇ ਜੇ ਕੋ ਕਹਿੰਦਾ ਉਹਦੇ ਕੋਲ ਪਛਤਾਵਾ ਰਹਿ ਜਾਂਦਾ ਕਿ ਮੈਂ ਇਹਨੂੰ ਪੂਰਾ ਤਰ੍ਹਾਂ ਕਹਿ ਨਹੀਂ ਸਕਿਆ ਬਿਆਨ ਨਹੀਂ ਕਰ ਸਕਿਆ ਪੂਰੀ ਗੱਲ ਨੂੰ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਸੀ ਨਾ ਉਹ ਕਹਿ ਨਹੀਂ ਸਕਿਆ ਇੱਥੇ ਘੜੀ ਹੈ ਸੁਰਤ ਮਤ ਮਨ ਬੁੱਧ ਇੱਥੇ ਉਸ ਅਵਸਥਾ ਵਿੱਚ ਜਿਹੜੀ ਸਰਮ ਦੀ ਅਵਸਥਾ ਹੈ ਮਿਹਨਤ ਕਰਨ ਦੀ ਅਵਸਥਾ ਜਦੋਂ ਤੜਕੇ ਉੱਠ ਕੇ ਬੰਦਾ ਬਾਣੀ ਨਾਲ ਜੁੜਿਆ ਸਿਮਰਨ ਨਾਲ ਜੁੜੇ ਆ ਆਪਾਂ ਇੱਥੇ ਬੈਠੇ ਹੋਏ ਹਾਂ ਗੁਰੂ ਨਾਨਕ ਪਾਤਸ਼ਾਹ ਨਾਲ ਜੁੜੇ ਹੋਏ ਹਾਂ ਬੈਠੇ ਹਾਂ ਉਹਨਾਂ ਦੀ ਬਾਣੀ ਪੜ੍ਹ ਰਹੇ ਹਾਂ ਉੱਥੇ ਫਿਰ ਕੀ ਘੜਿਆ ਸਾਡਾ ਹੁਣ ਤੱਕ ਮਹਾਰਾਜ ਨੇ ਸੁਰਤ ਜਿਹੜੀ ਸਾਡੀ ਸੁਰਤੀ ਹੈ ਉਹ ਬਾਣੀ ਨਾਲ ਜੁੜੀ ਮਤ ਸਾਡੀ ਮਤ ਆਪਣੀ ਮਤ ਤਿਆਗੀ ਅਸੀਂ ਸਭ ਤੋਂ ਪਹਿਲਾਂ ਆਈ ਮਗਰ ਗੁਰ ਕੀ ਮਤ ਕੁੰਡੇ ਆਣੇ ਭਗਤ ਬਿਨਾਂ ਬਹੁ ਡੁੱਬੇ ਸਿਆਣੇ ਆਪਣੀਆਂ ਸਿਆਣਪਾਂ ਛੱਡ ਗੁਰੂ ਦੀ ਮਤ ਧਾਰਨ ਕਰ ਪਹਿਲਾਂ ਫਿਰ ਉਹਨੇ ਆਪਣੀ ਮਤ ਨੂੰ ਘੜਿਆ ਮਨ ਨੂੰ ਘੜਿਆ ਤੇ ਬੁੱਧੀ ਨੂੰ ਸੁਰਤ ਮਤ ਮਨ ਬੁੱਧ ਇਹ ਚਾਰੇ ਚੀਜ਼ਾਂ ਦੀ ਘਾਟ ਜਦੋਂ ਘੜੀ ਗਈ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਵੇਖੀਏ ਕਿ ਇਹ ਸਾਨੂੰ ਚਾਰੇ ਤੰਗ ਕਰਨੀਆਂ ਮਨ ਵੀ ਸਾਡੀ ਸੁਰਤੀ ਕਿਤੇ ਹੋਰ ਹੁੰਦੀ ਹੈ ਮਨ ਕਿਤੇ ਹੋਰ ਹੁੰਦਾ ਹੈ ਬੁੱਧੀ ਕੁਛ ਹੋਰ ਕਹਿੰਦੀ ਹੈ ਮਤ ਕੁਛ ਹੋਰ ਕਹਿੰਦੀ ਅਸੀਂ ਇਸੇ ਕਰਕੇ ਦੁਖੀ ਹਾਂ ਗੱਲ ਕੁਛ ਵੀ ਨਹੀਂ ਹੈ ਜਦੋਂ ਇਹ ਚਾਰੇ ਇੱਕ ਲਾਈਨ ਵਿੱਚ ਆ ਗਈਆਂ ਜਦੋਂ ਗੁਰੂ ਦੇ ਦੱਸੇ ਮਾਰਗ ਦੇ ਉੱਪਰ ਪਈਆਂ ਗੁਰੂ ਦੇ ਸ਼ਰਨ ਵਿੱਚ ਆ ਗਈਆਂ ਕਿ ਮਨ ਉਸੇ ਵੇਲੇ ਘੜਿਆ ਗਿਆ ਪੂਰੀ ਤਰ੍ਹਾਂ ਇੱਥੇ ਘੜੀ ਹੈ ਸੁਰਤ ਮਤ ਮਨ ਬੁੱਧ ਇੱਥੇ ਘੜੀ ਹੈ ਸੁਰਾਂ ਸਿੱਧਾਂ ਕੀ ਸੁਰ ਉੱਥੇ ਫਿਰ ਜਿਹੜੇ ਉੱਚੀ ਕਮਾਈ ਵਾਲੇ ਲੋਕ ਨੇ ਜਿਹਨਾਂ ਨੇ ਸਫਲਤਾਵਾਂ ਪ੍ਰਾਪਤ ਕੀਤੀਆਂ ਨੇ ਇੱਥੇ ਘੜੀ ਹੈ ਸੁਰਾਂ ਸਿੱਧਾਂ ਕੀ ਪਰ ਉਹ ਉੱਚੇ ਲੋਕ ਉੱਚੀ ਸੋਚ ਵਾਲੇ ਮਹਾਨ ਪੁਰਸ਼ ਗੁਰੂ ਪਿਆਰੇ ਸੰਤ ਮਹਾਨ ਪੁਰਸ਼ ਨੇ ਜਿਹੜੇ ਕਹਿੰਦੇ ਉਹ ਘੜੇ ਜਾਂਦੇ ਨੇ ਸਿੱਧਾਂ ਕੀ ਸੁਧ ਉਹਨਾਂ ਦੀ ਸੁਧੀ ਉਸ ਤਰ੍ਹਾਂ ਦੀ ਅਵਸਥਾ ਵਾਲਾ ਇਨਸਾਨ ਬਣ ਜਾਂਦਾ ਹੈ ਜਿਹਨਾਂ ਦੇ ਬਾਰੇ ਅਸੀਂ ਸੁਣਦੇ ਹਾਂ ਜਿਹਨਾਂ ਬਾਰੇ ਅਸੀਂ ਜਾਣਦੇ ਹਾਂ ਕਰਮ ਖੰਡ ਕੀ ਬਾਣੀ ਜੋਰ ਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਯੋਧ ਮਹਾਬਲ ਸੂਰ ਯੋਧ ਮਹਾਬਲ ਸੂਰ
ਰਹਿਆ ਭਰਪੂਰ ਮੈਂ ਰਾਮ ਰਹਿਆ ਭਰਪੂਰ ਤਿੱਥੇ ਸੀਤੋ ਸੀਤਾ ਮੈਂ ਮਾਮਾਏ ਤਿੱਥੇ ਸੀਤੋ ਸੀਤਾ ਮੈਂ ਮਾਮਾਏ ਆਕੇ ਰੂਪ ਨਾ ਕਤਨੇ ਜਾਏ ਆਕੇ ਰੂਪ ਨਾ ਕਤਨੇ ਜਾਏ ਨਾ ਹੋਏ ਮਰਨ ਠਾਗੇ ਜਾਏ ਨਾ ਹੋ ਮਰਨ ਠਾਗੇ ਜਾਏ ਇਨਕੇ ਰਾਮ ਵਸੈ ਮਨ ਮਾਹੇ ਇਨਕੇ ਰਾਮ ਵਸੈ ਮਨ ਮਾਹੇ ਜਿੱਥੇ ਭਗਤ ਵਸੈ ਕੇ ਲੋ ਜਿੱਥੇ ਭਗਤ ਵਸੈ ਕੇ ਲੋ ਕਰਿਆਨੰਦ ਸੱਚਾ ਮਨ ਸੋਏ ਕਰਿਆਨੰਦ ਸੱਚਾ ਮਨ ਸੋਏ ਸਤਖੰਡ ਵਸੈ ਨਿਰੰਕਾਰ ਸਤਖੰਡ ਵਸੈ ਨਿਰੰਕਾਰ ਹਰ ਕਰ ਵੇਖੈ ਨਰ ਨਿਹਾਲ ਹਰ ਕਰ ਵੇਖੈ ਨਰ ਨਿਹਾਲ ਜਿੱਥੇ ਖੰਡ ਮੰਡਲ ਵਰਭੰਡ ਜਿੱਥੇ ਖੰਡ ਮੰਡਲ ਵਰਭੰਡ ਜੇ ਕੋ ਕਥੈ ਤਾਂ ਅੰਤ ਨ ਅੰਤ ਜੇ ਕੋ ਕਥੈ ਤਾਂ ਅੰਤ ਨ ਅੰਤ ਜਿੱਥੇ ਲੋ ਲੋ ਆਕਾਰ ਜਿੱਥੇ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵੈ ਤਿਵਕਾਰ ਜਿਵ ਜਿਵ ਹੁਕਮ ਤਿਵੈ ਤਿਵਕਾਰ ਵਿਖੈ ਵਿਖਸੈ ਕਰ ਵਿਚਾਰ ਵਿਖੈ ਵਿਖਸੈ ਕਰ ਵਿਚਾਰ ਨਾਨਕ ਕਤਨਾ ਕਰਣਾ ਸਾਰ ਨਾਨਕ ਕਤਨਾ ਕਰਣਾ ਸਾਰ ਜਦੋਂ ਮਨੁੱਖ ਨੇ ਇੱਕ ਮਰਿਆਦਾ ਵਿੱਚ ਇੱਕ ਡਿਸਿਪਲਿਨ ਵਿੱਚ ਇੱਕ ਰਹਿੰਦਿਆਂ ਹੋਇਆਂ ਆਪਣੇ ਜੀਵਨ ਨੂੰ ਬਤੀਤ ਕਰਨਾ ਸ਼ੁਰੂ ਕੀਤਾ ਤਾਂ ਗਿਆਨ ਵਾਲੇ ਪਾਸੇ ਤੁਰਿਆ ਮਰਿਆਦਾ ਵਿੱਚ ਰਹਿ ਕੇ ਗਿਆਨ ਹਾਸਲ ਕੀਤਾ ਹਾਸਲ ਕਰਨ ਤੋਂ ਬਾਅਦ ਉਹ ਸਰਮ ਮਿਹਨਤ ਕੀਤੀ ਉਹਨੇ ਡਿਸਿਪਲਿਨ ਵਿੱਚ ਰਹਿ ਕੇ ਫਿਰ ਉਹ ਕਰਮ ਕਰਦਾ ਹੈ ਕਰਮ ਹੁੰਦਾ ਹੈ ਬਖਸ਼ਿਸ਼ ਕਰਮ ਇੰਟ੍ਰੈਕਟਿਕਲੀ ਇੱਥੇ ਕਰਮ ਤੋਂ ਭਾਵ ਹੈ ਉਹਦਾ ਅਮਲ ਅਮਲ ਕਰਨਾ ਠੀਕ ਹੈ ਜੇ ਮੰਮਾ ਹਲੇ ਔਂਕੜ ਹੁੰਦਾ ਜਾਂ ਸਿਆਰੀ ਫਿਰ ਬਖਸ਼ਿਸ਼ ਹੋ ਜਾਂਦੀ ਦੇਖੋ ਇੰਨੀ ਫਰਕ ਹੈ ਤੇ ਮਾਰਾ ਕਹਿੰਦੇ ਕਰਮ ਖੰਡ ਕੀ ਬਾਣੀ ਜੋੜ ਕਰਮ ਖੰਡ ਕੀ ਬਾਣੀ ਕਿਹੜੀ ਹੈ ਜੀ ਫਿਰ ਜਦੋਂ ਉਹ ਉਸ ਪਾਸੇ ਨੂੰ ਤੁਰ ਪਿਆ ਅਮਲ ਕਰਨਾ ਸ਼ੁਰੂ ਕੀਤਾ ਦਸ ਪਹਿਲਾਂ ਦੱਸਦੇ ਹਟਿਆ ਗੱਲ ਨੂੰ ਤੇ ਜਦ ਤੱਕ ਅਸੀਂ ਪ੍ਰੈਕਟੀਕਲੀ ਉਹਨੂੰ ਧਾਰਨ ਨਹੀਂ ਕਰਦੇ ਕਰਕੇ ਨਹੀਂ ਵੇਖਦੇ ਤਦ ਤੱਕ ਕੀ ਫਰਕ ਪਏਗਾ ਕੁਝ ਵੀ ਪਤਾ ਨਾ ਸਿਰਫ ਪੜਿਆ ਗੁਣਨਾ ਸੰਸਾਰ ਕੀ ਕਾਰ ਹੈ ਹੋ ਜਾਏਗੀ ਕਹਿੰਦੇ ਕਰਮ ਖੰਡ ਕੀ ਬਾਣੀ ਜੋੜ ਦਿੱਤੇ ਹੋਰ ਨਾ ਕੋਈ ਹੋਰ ਉੱਥੇ ਕੋਈ ਹੋਰ ਤੋਂ ਹੋਰ ਤੋਂ ਭਾਵ ਹੈ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਬਸ ਜਿੱਥੇ ਉੱਥੇ ਉਸ ਅਵਸਥਾ ਵਿੱਚ ਜੋਧ ਮਹਾਬਲ ਸੂਰ ਜੋਧੇ ਮਹਾਬਲੀ ਸੁਰਮੇ ਜਾਣ ਕੋ ਹਰ ਰੰਗ ਲਾਗੂ ਇਸ ਸੁਰਮੈ ਸੋ ਕਹੀਅਤ ਹੈ ਸੂਰਮਾ ਇਹ ਸੂਰਮਾ ਕਿਉਂ ਕਹਿੰਦੇ ਮਹਾਰਾਜ ਕਿਉਂਕਿ ਇਹਨਾਂ ਪੰਜਾਂ ਵਿਕਾਰਾਂ ਨੂੰ ਲੜਨ ਲਈ ਉਹ ਤਿਆਰ ਹੋ ਜਾਂਦੇ ਆ ਪੂਰਨ ਤੌਰ ਤੇ ਗਿਆਨਵਾਨ ਹੋ ਕੇ ਮਿਹਨਤ ਕਰਕੇ ਮਿਸ਼ਕਤ ਕਰਕੇ ਫਿਰ ਉਸਨੂੰ ਤੁਰ ਪਏ ਉਸ ਰਸਤੇ ਨੂੰ ਘੜ ਕੇ ਇਸ ਮਨ ਨੂੰ ਤਿੰਨ ਮੈਂ ਰਾਮ ਰਹਿਆ ਭਰਪੂਰ ਆਮ ਕਰਕੇ ਰਹਿਆ ਕਹਿੰਦੇ ਹਾਂ ਅਸੀਂ ਰਹਿਆ ਭਰਪੂਰ ਭਰਿਆ ਪੂਰਾ ਉਹਨਾਂ ਵਿੱਚ ਪਰਮਾਤਮਾ ਭਰਿਆ ਪੂਰਾ ਤੋਂ ਭਾਵ ਉਹਨਾਂ ਨੇ ਜਾਣ ਲਿਆ ਕਿ ਪਰਮਾਤਮਾ ਹਰ ਜਗ੍ਹਾ ਹੈ ਸਰਵਵਿਆਪਕ ਹੈ ਇੱਥੇ ਸੀਤੋ ਸੀਤਾ ਉਹਨੂੰ ਸੀਤੋ ਸੀਤਾ ਨਹੀਂ ਕਹਿਣਾ ਸੀਤੋ ਸੀਤਾ ਮਹਿਮਾਵਾਂ ਹੈ ਉਸ ਅਵਸਥਾ ਵਿੱਚ ਉਹਨਾਂ ਨੇ ਆਪਣੇ ਮਨ ਨੂੰ ਉਸ ਪਰਮਾਤਮਾ ਦੀ ਮਹਿਮਾ ਵਿੱਚ ਸਿਉਂ ਲਿਆ ਪੂਰਨ ਤੌਰ ਤੇ ਜੁੜੇ ਹੋਏ ਨੇ ਉਸ ਮਾਲਕ ਨਾਲ ਆ ਕੇ ਰੂਪ ਨਾ ਕੱਢਣੇ ਚਾਹੇ ਉਹਨਾਂ ਗੁਰੂ ਪਿਆਰਿਆਂ ਦੇ ਜਿਹੜੇ ਰੂਪ ਨੇ ਰੂਪ ਤੋਂ ਭਾਵ ਜ਼ਿੰਦਗੀ ਦੀ ਜਾਂਚ ਜਿਹੜੀ ਹੈ ਜ਼ਿੰਦਗੀ ਜਿਉਣ ਦਾ ਤਰੀਕਾ ਜਿਹੜਾ ਹੈ ਉਹ ਪ੍ਰਗਿਆਨ ਨਹੀਂ ਹੋ ਸਕਦਾ ਤਾਂ ਕਿ ਰੂਪ ਨਾ ਕੱਢਣੇ ਚਾਹੇ ਨਾ ਹੋਏ ਉਹ ਨਹੀਂ ਨਾ ਹੋਏ ਉਹ ਰੂਪ ਨੇ ਜਿਹੜੇ ਜਿਹੜੇ ਇਸ ਖੰਡ ਵਿੱਚ ਨੇ ਇਸ ਅਵਸਥਾ ਵਿੱਚ ਨੇ ਨਾ ਹੋਏ ਮਰੇ ਨਾ ਠਾਗੇ ਨਾ ਉਹ ਆਤਮਿਕ ਜੀਵਨ ਤੇ ਮਰਦੇ ਨੇ ਤੇ ਨਾ ਹੀ ਇਸ ਮਾਇਆ ਤੋਂ ਠੱਗੇ ਜਾਂਦੇ ਨੇ ਜਿਨਕੇ ਰਾਮ ਵਸੈ ਮਨ ਮਾਹੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਵਸ ਗਿਆ ਉਹ ਫਿਰ ਇਸ ਮਾਇਆ ਠੱਗਣੀ ਕੋਲੋਂ ਨਹੀਂ ਠੱਗੇ ਜਾਂਦੇ ਜਿੱਥੇ ਭਗਤ ਵਸੈ ਕਹਿ ਲੋ ਕਰੇ ਆਨੰਦ ਸੱਚਾ ਜਿੱਥੇ ਭਗਤ ਵਸੈ ਕਹਿ ਲੋ ਉਹ ਕਿਹੜੇ ਲੋਕ ਨੇ ਕਿਹੜੇ ਲੋਕ ਨੇ ਉਹ ਜਿੱਥੇ ਭਗਤ ਵਸਦੇ ਨੇ ਜਿੱਥੇ ਕਰੇ ਆਨੰਦ ਉਹ ਆਨੰਦ ਕਰਦੇ ਸਭ ਤੋਂ ਖੁਸ਼ੀਆਂ ਖੇੜਾ ਜੋ ਮਰਜ਼ੀ ਕਹਿ ਲਈਏ ਅਸੀਂ ਖੁਸ਼ੀ ਦੇ ਚੀਜ਼ਾਂ ਨੂੰ ਪਰ ਆਨੰਦ ਹੈ ਸ਼ਬਦ ਇਸ ਤੋਂ ਅੱਗੇ ਕੁਝ ਵੀ ਨਹੀਂ ਕਰੇ ਆਨੰਦ ਸੱਚਾ ਮਨ ਸੋਏ ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਸੱਚਾ ਹੈ ਉਹਦੀ ਸੋਭਾ ਦੀ ਵਿਆਹੀ ਹੈ ਇਸ ਕਰਕੇ ਉਹ ਆਨੰਦ ਕਰਦੇ ਜਿਹਨੂੰ ਤੀਜੇ ਪਾਤਸ਼ਾਹ ਨੇ ਬੜਾ ਖੁੱਲ੍ਹ ਕੇ ਬਿਆਨ ਕੀਤਾ
आनंद आनंद सतगुरु है, आनंद गुरु ते जा, वो समझ आ गई पूरा आनंद सतगुरु बनी है, वो इसी नाल संबंधित है। खरा आनंद सच्चा मन सोए सच खंड वसै निरंकार, ये पंजवा खंड फिर सच खंड है, जिथे निरंकार आप वसद है उहदे नाल अपील हो गए। कर कर देखै निरंकार, वो ये सारी सृष्टि नू वेखदा है, उन्होंने गुरमुख प्यारिया इस हालत में भी वेखदा है, जिहड़े पार करके उन्होंने अवस्था में भी वेख रहे हैं, कहिंदे उह कर कर देखै नजर निहाल, वो अपनी नजर नाल निहाल करता है, सब कृपा करता है, इत्थे खंड मंडल ब्रह्मांड इत्थे उत्थे, ये खंड मंडल ब्रह्मांड, खंड मंडल ब्रह्मांड तो भाव सारे संसार के अवस्थावां ने जिहड़ियां उत्थे पैदा हुंदियां ने, ये खंड ने मंडल ने ब्रह्मांड ने भाव चंद सूरज तारे जिथे भी है, कभी इत्थे धरती नहीं कभी होर धरतियां भी रखनियां, उन्हां दी महाराज गल करदे, पूरे ब्रह्मांड की गल पई हो रही है, कभी साडे इत्थों दी नहीं हो रही। जे को कथा तां अंत ना अंत, जे को नूं बयान करन दी कोशिश करदा है महाराज नूं कोई अंत नहीं। इत्थे लो लो आकार, उत्ते अनेक ही लोक ने, अनेका आकार ने, नाल जिम जिम हुक्म तिवें तिव कार, जिवें जिवें उस मालक का हुक्म हुंदा है उस तरह जो कार कर रहे। वेख्या विकसै कर विचार, विपाशक ने वो वेखदा है ये सारी सृष्टि नूं इस ब्रह्मांड नूं, विकसदा है खुश हुंदा है, वेखदा है विकसदा है, वेख्या विकसै कर विचार, इत्थे कर विचार तों भाव है कर करदा है, देखदा है कि इह की कर रहा है, सब दा ध्यान है भाव सारे ही नजर हेठ ने। नानक कथना करवा सार, पर इस अवस्था नूं कथना इन्ना औखा है, गुरु नानक पातशाह कहते सार कहते लोहा, जिवें कोई लोहा चब लवे, इन्ना औखा कथना है, जिवें सानूं कह देवे कि लोहा चबो दाणे ते चबना वी ना आपां, कोई लोहा चबण नूं कह देवे सानूं, कहते इन्ना औखा है, इस करके उहनूं बयान करना ही बहुत औखा है, इहनूं बयान नहीं कीता जा सकदा, ये तो सिर्फ अनुभव ही किया जा सकता है, इनू जानिया नहीं जा सकता, इनू मानिया जा सकता है। हुण तक 37 पौड़ियां जिहड़ियां ने जप बाणी दीआं पूरियां होईआं, जिन्हां विच महाराज ने सानू जाच दसी सच्चिआर होण दी, पहिलीआं च कि सच्चिआर किवें होया जा सकता है, हुक्म ते रजा विच रह के उस वाहिगुरु अकाल पुरख दी हुक्म ते रजा विच रह के ही सच्चियार होया जा सकदा, सच्चियार जीवन ज्यो के ही सच नूं पाया जा सकदा, उह सच्चियार बनण लई सानूं की करना पवेगा, वख वख पौड़ियां द्वारा बाणी विच महाराज तुहानूं समझाउणा कीता है, सुणिआ दीआं पौड़ियां ने, मन्नण दीआं पौड़ियां ने, फिर जिहनां ने सुणिआ ते मन्निआ मन विच भाव कीता है उन्हां दी गल करदे ने, परमात्मा नाल सांझ उहदे गुणां दी है, गुण भी उह आप दिंदा है, उहदे गुण अमुल ने जिन्हां दा कोई मुल नहीं, जिन्हां दा कोई मुल नहीं, उहनूं गाउण वालिआं दा कोई मुल नहीं। इन्नी गल करदे हुए महाराज सानूं उसी रस्ता ते लै गए कि जिंदगी दे जिहड़े पड़ाअ ने, कल आपां उहनां दी गल कीती, गुरु नानक पातशाह महाराज ने समझाया धर्म खंड, ज्ञान खंड, सरम खंड, कर्म खंड, सच खंड, इन्हां विच मनुख दी जिहड़ी घाट है उह घड़ी जांदी है, जिस तरह एक टकसाल विच उस रुपये नूं खजाने विच आउण लई उह धातां मिला के अष्टधात, जद तक उहदे उत्ते मोहर नहीं लगदी ਉਹ ਖਜ਼ਾਨੇ ਪ੍ਰਵਾਨ ਨਹੀਂ ਹੁੰਦਾ। ਬਿਲਕੁਲ ਉਸ ਅਵਸਥਾ ਨੂੰ ਮਹਾਰਾਜ ਨੇ ਇੱਥੇ ਬਿਆਨ ਕੀਤਾ ਕਿ ਇਨਸਾਨ ਵਿੱਚ ਵੀ ਇਹ ਜਿਹੜੇ ਗੁਣ ਨੇ, ਜਤ ਉੱਚਾ ਸੁੱਚਾ ਜੀਵਨ, ਗਿਆਨਵਾਨ ਜੀਵਨ, ਭਾਵ ਪ੍ਰੇਮ, ਇਹ ਸਾਰੇ ਗੁਣ ਇਕੱਠੇ ਹੋ ਕੇ ਜਦੋਂ ਉਹ ਸੰਗਤ ਵਿੱਚ ਆ ਕੇ ਉਸ ਨਾਮ ਨਾਲ ਜੁੜਦਾ ਹੈ ਅਤੇ ਪ੍ਰੇਮ ਦੇ ਭਾਂਡੇ ਵਿੱਚ ਉਸ ਵਾਹਿਗੁਰੂ ਅਕਾਲ ਪੁਰਖ ਦੇ ਇਸ ਨਾਮ ਨੂੰ ਪਾਉਂਦਾ ਹੈ ਤਾਂ ਉਹ ਮਿਹਰ ਦੀ ਨਜ਼ਰ ਕਰਦਾ ਹੈ, ਉਹਦੇ ਦਰ ਦੇ ਉੱਤੇ ਉਹਨੂੰ ਪ੍ਰਵਾਨਗੀ ਮਿਲਦੀ, ਉਹ ਖਜ਼ਾਨੇ ਵਿੱਚ ਪੈ ਜਾਂਦਾ।
अगर असीं उस मालिक दे खजाने विच पैणा चाहुंदे हां इह मनुखा जीवन लै के इहदी प्रवानगी उस मालिक दे दर दे उत्ते प्राप्त करना चाहुंदे हां तां पातशाह कहिंदे भाई आ चीज़ां जिहड़ियां ने इह जिहड़ी 38वीं पौड़ी है आरंभ करन लगे हां उहदे विच मालिक ने इहदा बयान कीता है। जत पहारा धीरज सुनियार हरण मत वेद हथियार पाओ खला अगन तपताओ भांडा पाओ अमृत चिकटाल घड़िए शब्द सच्ची टकसाल जिनको नदर कर्म तिनकार नानक नदरी नदर निहाल जत पहारा धीरज सुनियार पातशाह कहिंदे ने तेरा जिहड़ा उच्चा सुच्चा जीवन है जत वाला जत सत उच्चा सुच्चा जीवन इस तरह जिस तरह जिथे बैठ के सुनियारा काम करदा उहनूं पहारा कहिंदे उदाहरण दिंदे ने धीरज सुनियार तेरे अंदर धीरज जिहड़ा है उह सुनियार बन के बैठा जिवें सुनियार काम करदा होया जदों उह घाट घट रहा हुंदा है गहिणियां दी ਉਹਦਾ ਜਰਾ ਵੀ ਧਿਆਨ ਇੱਧਰ ਉੱਧਰ ਨਹੀਂ ਹੁੰਦਾ ਉਹਨੂੰ ਪਤਾ ਕਿ ਜੇ ਮੇਰਾ ਧਿਆਨ ਥੋੜ੍ਹਾ ਜਿਹਾ ਵੀ ਇੱਧਰ ਉੱਧਰ ਹੋ ਗਿਆ ਤਾਂ ਉਹ ਡਿਜ਼ਾਇਨ ਹੋਰ ਦਾ ਹੋਰ ਬਣ ਜਾਏਗਾ ਬਸ ਇਸੇ ਤਰ੍ਹਾਂ ਹੀ ਜਿਨ੍ਹਾਂ ਨੇ ਆਪਣੇ ਮਨ ਨੂੰ ਕੇਂਦਰਿਤ ਕੀਤਾ ਪੂਰਨ ਤੌਰ 'ਤੇ ਉਹ ਆਪਣੀ ਉਸ ਅਵਸਥਾ 'ਚ ਬੈਠੇ ਨੇ ਜਿਸ ਤਰ੍ਹਾਂ ਸੁਨਿਆਰਾ ਜਿੱਥੇ ਬਹਿ ਕੇ ਕੰਮ ਕਰਦਾ ਹੈ ਬਹਾਰੇ 'ਤੇ ਉਹ ਜੀਵਨ ਉੱਚਾ ਸੁੱਚਾ ਅਤੇ ਧੀਰਜ ਵਾਲਾ ਅਹਰਨ ਮੱਤ ਆਪਣੀ ਮੱਤ ਨੂੰ ਨੀਵੇਂ ਰੱਖ ਅਹਿਰਨ ਹੁੰਦਾ ਹੈ ਜਿਹਦੇ 'ਤੇ ਚੀਜ਼ ਨੂੰ ਘੜਿਆ ਜਾਂਦਾ ਲੋਹੇ ਦਾ ਟੁਕੜਾ ਥੱਲੇ ਬਣਿਆ ਹੁੰਦਾ ਹੈ ਸੁਨਿਆਰਾ ਕੋਲੇ ਦੁਹਾਰਾ ਕੋਲੇ ਆਪਣੀ ਮੱਤ ਨੂੰ ਨੀਵੀਂ ਰੱਖ ਥੱਲੇ ਰੱਖ ਉੱਤੇ ਹਥਿਆਰ ਕਿਹੜਾ ਚਲਾ ਵੇਦ ਹਥਿਆਰ ਗਿਆਨ ਦਾ ਹਥੌੜਾ ਜਿਹੜਾ ਉਹਦੇ 'ਤੇ ਚਲਾ ਭਉ ਖਲਾ ਅਗਨ ਤਪਤਾਉ ਭਉ ਡਰ ਉਸ ਪਰਮਾਤਮਾ ਦਾ ਵਾਹਿਗੁਰੂ ਅਕਾਲ ਪੁਰਖ ਦਾ ਡਰ ਤੇਰੇ ਅੰਦਰ ਬਣਿਆ ਰਹੇ ਪ੍ਰੇਮ ਭਰਾ ਡਰ ਜਿਸ ਤਰ੍ਹਾਂ ਬੱਚਾ ਆਪਣੇ ਪਿਤਾ ਦਾ ਡਰ ਆਪਣੇ ਹਿਰਦੇ 'ਚ ਰੱਖਦਾ ਹੈ ਆਪਣੇ ਮਾਂ ਪਿਓ ਦਾ ਡਰ ਆਪਣੇ ਹਿਰਦੇ 'ਚ ਰੱਖਦਾ ਲੜਕੀ ਆਪਣੇ ਮਾਤਾ ਪਿਤਾ ਦਾ ਡਰ ਜਿਸ ਤਰ੍ਹਾਂ ਰੱਖਦੀਆਂ ਨੇ ਪ੍ਰੇਮ ਭਰਿਆ ਕਿ ਸਾਡੇ ਪਿਤਾ ਦੀ ਪੱਗ ਨੂੰ ਲਾਜ ਨਾ ਲੱਗ ਜਾਏ ਬਿਲਕੁਲ ਇਸੇ ਤਰ੍ਹਾਂ ਜਿਹੜੇ ਗੁਰਮੁਖ ਨੇ ਉਹ ਆਪਣੇ ਗੁਰੂ ਦਾ ਡਰ ਇਸ ਤਰ੍ਹਾਂ ਰੱਖਦੇ ਨੇ ਕਿ ਜੇ ਮੈਂ ਕੋਈ ਕਰਮ ਕੀਤਾ ਕਿ ਇਲਾਜ ਮੇਰੇ ਗੁਰੂ ਨੂੰ ਹੋਏ ਭਉ ਖਲਾ ਉਹ ਅਗਨ ਜਿਹੜੀ ਹੈ ਬ੍ਰਹਮ ਅਗਨੀ ਸਾਡੇ ਅੰਦਰ ਕੱਲ੍ਹ ਵੀ ਆਪਾਂ ਗੱਲ ਕਰ ਰਹੇ ਹਾਂ ਜਦੋਂ ਗਿਆਨ ਖੰਡ 'ਚ ਹੁੰਦਾ ਬੰਦਾ ਉਦੋਂ ਇਹਨਾਂ ਚੀਜ਼ਾਂ ਬਾਰੇ ਗਿਆਨ ਜਾਣਦਾ ਹੈ ਕਿ ਅਗਨ ਕਿੰਨੇ ਪ੍ਰਕਾਰ ਦੀ ਇੱਕ ਪ੍ਰਕਾਰ ਦੀ ਨਹੀਂ ਹੈ ਸਾਡੇ ਸਰੀਰ ਵਿੱਚ ਤ੍ਰਿਸ਼ਨਾ ਦੀ ਅੱਗ ਹੈ ਹਉਮੈ ਦੀ ਅੱਗ ਹੈ ਕਾਮ ਦੀ ਅੱਗ ਹੈ ਜਠਰ ਅਗਨੀ ਹੈ ਉੱਤੇ ਬ੍ਰਹਮ ਅਗਨੀ ਵੀ ਹੈ ਜਿਸ ਤਰ੍ਹਾਂ ਘਰ ਦੇ ਵਿੱਚ ਆਪਾਂ ਵੇਖਦੇ ਹਾਂ ਹੈ ਅੱਗ ਹੀ ਹੈ ਇੱਕ ਦੀਵਾ ਇੱਕ ਚੁੱਲ੍ਹੇ ਦੀ ਅੱਗ ਹੈ ਚੁੱਲ੍ਹੇ ਦੀ ਅੱਗ 'ਤੇ ਭੋਜਨ ਪਕਾਇਆ ਜਾ ਸਕਦਾ ਦੀਵੇ ਨਾਲ ਰੋਸ਼ਨੀ ਹੁੰਦੀ ਹੈ ਪਰ ਉਹੀ ਅੱਗ ਜੇ ਕਿਤੇ ਦਰਵਾਜ਼ਿਆਂ ਨੂੰ ਲੱਗ ਜਾਏ ਤਾਂ ਸਾਰਾ ਘਰ ਸੜ ਕੇ ਤਬਾਹ ਹੋ ਜਾਂਦਾ ਪਰ ਜਿਹਨੂੰ ਇਹ ਗੱਲ ਸਮਝ ਆ ਗਈ ਜਿਹਨੂੰ ਬ੍ਰਹਮ ਦੀ ਅਗਨੀ ਅੰਦਰ ਜਲੀ ਉਸ ਪਰਮਾਤਮਾ ਦੇ ਨਾਮ ਦੀ ਰੋਸ਼ਨੀ ਅੰਦਰ ਹੋਣੀ ਸ਼ੁਰੂ ਹੋਈ ਭਉ ਖਲਾ ਅਗਨ ਤਪਤਾਉ ਭਾਂਡਾ ਭਾਉ ਪ੍ਰੇਮ ਦਾ ਭਾਂਡਾ ਪ੍ਰੇਮ ਰੂਪੀ ਭਾਂਡਾ ਜਿਹੜਾ ਹੈ ਉਹ ਲੈ ਅੰਮ੍ਰਿਤ ਤਿਤ ਢਾਲ ਉਹਦੇ ਵਿੱਚ ਨਾਮ ਰੂਪੀ ਅੰਮ੍ਰਿਤ ਢਾਲਣਾ ਕਰ ਇਸ ਤਰ੍ਹਾਂ ਜਿਹੜੀ ਘਾੜਤ ਹੈ ਉਹ ਘੜ ਆਪਣੇ ਜੀਵਨ ਦੀ ਕਿ ਆਪਣੇ ਅੰਦਰ ਗੁਣ ਪੈਦਾ ਕਰ ਉੱਚਾ ਸੁੱਚਾ ਜੀਵਨ ਮਨ ਦਾ ਧੀਰਜ ਪ੍ਰੇਮ ਗੁਰੂ ਦੇ ਸ਼ਬਦ ਨਾਲ ਜੁੜ ਕੇ ਅਤੇ ਪਾਤਸ਼ਾਹ ਕਹਿੰਦੇ ਘੜੀਆ ਸ਼ਬਦ ਸੱਚੀ ਟਕਸਾਲ ਜਿਸ ਤਰ੍ਹਾਂ ਟਕਸਾਲ ਵਿੱਚ ਰੁਪਈਏ ਘੜਦੀ ਘਾਟ ਬਣਦੀ ਹੈ ਮੋਹਰ ਲੱਗਦੀ ਹੈ ਜਿਸ ਤਰ੍ਹਾਂ ਗੁਰੂ ਦੇ ਸ਼ਬਦ ਦੀ ਮੋਹਰ ਲੱਗ ਕੇ ਇਹ ਜੀਵਨ ਦੇ ਉੱਤੇ ਉਸ ਮਾਲਕ ਦੇ ਦਰ 'ਤੇ ਕਬੂਲ ਹੋ ਜਾਂਦਾ ਹੈ
जिनको नजर कर्म तिनका पर यह हुंदा किथे है पाछा कहते जिन्ना उत्ते उदी नजर है जिन्ना उत्ते उदी बख्शिश है एक कार कोई कर दे एक काम कोई लगे हुए ने जिन्ना उत्ते कोई बख्शिश है उस मालिक दी क्यों क्योंकि नहीं ते हर बंदा कर ले जिथे मैं आ गई भावे बंदा दसा साल तो लगे है भावे भी साल तो लगे है भावे पचास साल तो लगे है भावे सारी उम्र क्यों लगे रहे जदों तक उदी मैं नाल है कुछ भी प्राप्त नहीं होगा कि यह काम मैं किया मैं कर सकता जो मैं है कुछ नहीं होना इसे मार्ग ने जे कोई कहे कि अपनी मैं नाल अपनी विपता नाल अपनी होमे नाल अपने हंकार नाल अपने बल नाल अपने पैसे के जोर नाल उसको पाने की कोशिश करेगा नहीं यह अवस्था भी जात यह सत यह उच्चा सुचा जीवन यह शब्द की दात यह उसे प्राप्त है यह काम उ कर लगे ने जिन्हों उत्ते उदी बख्शिश है जिन्हों उत्ते वो नजर करता है नानक नदनी नजर निहाल महाराज कहने भाई जिन्हों उत्ते नजर हो गई उत्ते फिर नजर के अधीन होकर निहाल हो गए जिहड़ा निहाल शब्द है जिथे जाके सारे शब्द खत्म हो जाते ने उत्ते निहाल है इतिहास इस गल का गवाह है कि दसम पातशाह गुरु गोबिंद सिंह महाराज जदों किसी ने बहुत खुशी प्रकट करते निहाल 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 आखते ये बहुत बारी इतिहास में भी आता है कि गुरु गोबिंद सिंह महाराज जदों किसी ने बहुत खुशी प्रकट करते सन उदों उन्हें निहाल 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 ना नवाजते मेरे राम हम बारक हर प्रभ के हैं ए आणि हम बारक हर प्रभ के हैं ए आणि।